ਕੱਦੂਆਂ ਪਿੰਡ ਕੋਈ ਮੱਝ ਦਾ ਰੋਲਾ ਹੁਣ ਮੱਝ ਦੇ ਪੈਸੇ ਭਰਨੇ ਨੇ ਜਾਂ ਥਾਣੇ ਜਾਣਾ ਜੀ ਪਿਛਲਾ ਤੇਰੇ ਤੇ ਇਲਜ਼ਾਮ ਭਲਾ ਕਿਹੜਾ ਲੱਗਾ ਤੈਨੂੰ ਯਾਦ ਹੈ ਭਾਈਆ ਮੁਲਾਜ਼ਮ ਆਏ ਨੇ ਮੁਲਾਜ਼ਮ ਪੁਲਿਸ ਵਾਲੇ ਆਏ ਨੇ ਉਹ ਭਾਈਆ ਫਿਰ ਐਸ ਐਚ ਓ ਸਾਹਿਬ ਨੇ ਐਸ ਆਈ ਸਾਹਿਬ ਨੇ ਮੈਂ ਮੁਨਸ਼ੀ ਹਾਂ ਥਾਣੇ ਦਾ ਹੱਥ ਕੜੀ ਲੈ ਕੇ ਆਏ ਨੇ ਦੇਗਾ ਨਹੀਂ ਨਹੀਂ ਬਾਬਾ ਜੀ ਮੈਂ ਤੁਹਾਨੂੰ ਦੱਸ ਰਿਹਾ ਮੈਂ ਤੁਹਾਨੂੰ ਲੈ ਜਾਣਾ ਜੀ ਇਹ ਗੱਲ ਜ਼ਿਹਨ ਚ ਰੱਖਣਾ ਕਮਾਲ ਹੋ ਗਈ ਤਿੰਨ ਬੰਦੇ ਹੋਰ ਹੀ ਗਏ ਸੀ ਉਹ ਕਿੱਧਰ ਗਏ ਨੇ ਉਹ ਕਿਹੜੇ ਨੇ ਭਾਈ ਅਗਰ ਵੀਡੀਓ ਮੇ ਕਮਰਸ਼ਲ ਆਏ ਤੋ ਕਮਰਸ਼ਲ ਕਾਟ ਕੇ ਵੀਡੀਓ ਪੂਰੀ ਦੇਖਣਾ ਮੈਂ ਤੈਨੂੰ ਕਹਿ ਰਿਹਾ ਬਾਬਾ ਮੇਰੀ ਗੱਲ ਸੁਣ ਲਾ ਚੋਰਾਂ ਕੰਮ ਕੀਤਾ ਹੀ ਨਾ ਗੱਲ ਨੀ ਕੱਢਣੀ ਬਾਬਾ ਮੈਂ ਤੈਨੂੰ ਕਹਿ ਰਿਹਾ ਪੈਸੇ ਕੱਢ ਡੇਢ ਲੱਖ ਰੁਪਇਆ ਡੇਢ ਲੱਖ ਰੁਪਇਆ ਕੱਢ ਬਾਬਾ ਘੁੰਗਰੀ ਵੀ ਕਹਿਣ ਦਿਆ ਸੀ ਚੋਰ ਹੈਗਾ ਲੈ ਹੁਣ ਡੇਢ ਲੱਖ ਰੁਪਇਆ ਕੱਢ ਤੈਨੂੰ ਕਹਿ ਰਿਹਾ ਮੈਂ ਪਿਆਰ ਨਾਲ ਪੇਸ਼ ਆ ਰਿਹਾ ਮੈਂ ਲੈ ਜਾਣੀ ਢਾਈ ਲੱਖ ਰੁਪਇਆ ਲੈ ਕੇ ਗਿਆ ਤੂੰ ਢਾਈ ਲੱਖ ਰੁਪਇਆ ਮੇਰੀ ਗੱਲ ਸੁਣ ਲੋ ਮੀਆਂ ਸਾਹਿਬ ਇਹਨੂੰ ਚੁੱਕ ਕੇ ਲਾ ਕੇ ਜਾਣਾ ਬਾਬੇ ਨੂੰ ਬਸ ਸਾਨੂੰ ਢਾਈ ਲੱਖ ਦੇ ਦੇ ਬਾਬੇ ਸਾਹਿਬ ਛੱਡ ਦਿੰਦੇ ਓ ਯਾਰ
ਤੈਨੂੰ ਮੈਂ ਗੱਲ ਸੁਣਾਈ, ਮੈਂ ਕਦੇ ਕਿਸੇ ਨਾਲ ਤੁਰਿਆ ਨਹੀਂ ਸੀ ਤੇ ਤੁਰਨਾ ਤੂੰ ਲੱਗਦੀ ਯਾਰ ਆ ਤੁਸੀਂ ਕਿਹਾ ਸੀ ਪਿਆਰ ਨਾਲ ਬੜੇ ਤਹਮਲ ਨਾਲ ਗੱਲ ਕਰਨਾ, ਕੋਈ ਛੋਟਾ ਮੇਰੀ ਗੱਲ ਸੁਣੋ, ਹਾਲੇ ਰੱਖੋ ਹਾਲੇ ਬੜੀਆਂ ਮੱਝਾਂ ਨਿਕਲੀਆਂ ਬਾਬਾ ਚੋਰ ਏ, ਮੈਂ ਕਹਿ ਰਿਹਾ ਬਾਬਾ ਚੋਰ ਹਲੇ ਬੜੀਆਂ ਮੱਝਾਂ ਨਿਕਲੀਆਂ, ਰੱਖੋ ਪੈ ਉਹ ਮੈਂ ਤੈਨੂੰ ਕਹਿ ਰਿਹਾ ਬਾਬਾ ਇੱਥੇ ਥੱਲੇ ਬਹਿ, ਥੱਲੇ ਬਹਿ ਬਾਬਾ ਹੱਥਕੜੀ ਲੈ ਕੇ ਜਾਵਾਂਗਾ ਮੈਂ, ਐਂ ਗੱਲ ਕਰਦਾ ਮਾਝੇ ਗਈ 2.5 ਲੱਖ ਰੁਪਏ ਤੇ ਜੇ ਤੁਸੀਂ ਕਹਿੰਦੇ ਹੋ ਤੇ ਮੈਂ 1.5 ਦੇ ਵਿੱਚ ਮੁਕਾ ਦਿੰਦਾ ਮਾਨਾ ਦਾ, ਉਹ ਦੌੜਾ ਮੇਰਾ ਮੁਕਾ ਨਾ ਤੂੰ ਮੇਰਾ ਮੁਕਾ, ਤੂੰ ਨਾ ਮੁਕਾ ਮੈਨੂੰ 5 ਲਾਓ ਯਾਰ ਤੇ ਸਾਨੂੰ ਮੱਝ ਲਿਆ ਦਿਓ, ਉਹ ਲੌੜਾ ਲੈ ਉਹ ਲੋੜਾ ਛੋੜਾ ਨਾ ਸੁਣਾ ਸਾਨੂੰ ਮੱਝ ਲਿਆ ਦੇ, ਮੱਝ ਲੈ ਫੇਰ ਉਹੀ ਗੱਲ ਲੋੜਾ ਲੈ ਬਾਬੇ ਕੋ ਰੱਖ ਦੇ, ਆ ਵੇਖ ਤੇਰੇ ਲਈ ਲਿਆਂਦੀ ਹੈ ਆ ਤੇਰਾ ਅੱਗੋਂ ਪਿੱਛੇ ਸਾਰੇ ਮੰਨਣਗੇ, ਮੈਂ ਤੈਨੂੰ ਕਹਿ ਰਿਹਾ ਥੱਲੇ ਰੱਖ ਉਹ ਮਾਰ ਠੁੱਕੀ ਦੀ ਆ ਮਾਰ ਠੁੱਕੀ ਦੀ ਘਰ ਕੌਣ ਦੁਸ਼ਮਣ ਹੈ, ਮੈਂ ਗੋਲੀ ਲੈਣ ਦੀ ਮੈਂ ਆਰ ਪਾਰ ਕਰਦੇ ਨੀ, ਉਹਨੂੰ ਕੀ ਵੱਜਣੀ ਗੋਲੀ, ਤੁਸੀਂ ਕਿਹਾ ਸੀ ਮੈਂ ਤੁਹਾਡੀ ਬਹਿ ਕੇ ਬੜਵਾ ਦਿਆਂਗਾ ਤੇ ਬਾਬਾ ਹੁਣ ਅੱਕੜਦਾ ਪਿਆ, ਮੈਂ ਇਹਨੂੰ ਚੁੱਕ ਕੇ ਲੈ ਕੇ ਜਾਣਾ, ਮੈਂ ਤੈਨੂੰ ਚੁੱਕ ਕੇ ਲੈ ਕੇ ਜਾਣਾ, ਬਹਿ ਥੱਲੇ, ਮੈਂ ਤੈਨੂੰ ਕਹਿ ਰਿਹਾ ਥੱਲੇ ਬਹਿ ਤੈਨੂੰ ਚੁੱਕ ਕੇ ਲੈ ਜਾਣਗੇ, ਬੈਠੋ ਬੈਠੋ ਕੌਣ ਗਿਆ ਉੱਥਾਂ, ਅੱਛਾ ਜੀ ਜਿੱਥੇ ਅਸੀਂ ਲੈ ਕੇ ਜਾਣਾ ਨਾ ਚੋਰ ਗੋਰਾ ਜੇਲ੍ਹ ਦੇ ਵਿੱਚ, ਗੋਰਾ ਜੇਲ੍ਹ ਦੇ ਵਿੱਚ ਜਿੱਥੇ ਮੈਂ ਲੱਗ ਜਾਣਾ, ਮੈਂ ਕਹਿ ਰਿਹਾ ਉੱਥੇ ਤੈਨੂੰ ਵਾਪਸ ਉੱਥੇ ਤੈਨੂੰ ਕਿਸੇ ਨੇ ਵੀ ਵਾਪਸ ਨੀ ਲਿਆਣਾ, ਇਹ ਗੱਲ ਜ਼ਿਹਨ ਚ ਰੱਖ, ਉਹ ਨਾ ਫਿਰ ਕੀ ਹੋਵੇ ਮੱਝ ਦੀ ਖੱਲ ਦੇ।